देश दुनिया की हर वड्डी खबर के लिए हुणे डाउनलोड करो नंबर 1 न्यूज़ ऐप दैनिक सवेरा टाइम्स। लुधियाना के मुलापुर दाखा विखे अज तुहानू देख सकदे हो कि एक गैंग रेप जिहड़ा होया उसके चार आरोपी जिहड़े हैगे ने उह फड़े जा चुके ने। हले कि एक पंजवां आरोपी हजे फरार दस्या जा रहा, लेकिन तुसीं देख सकदे हो दृश्य दे विच जिथे कि इह जिहड़े आरोपी ने इन्हां ने एक रात एक लड़की नूं MBD मॉल दे कोल बुलाया ते उत्थे इस जिहड़े लड़की नूं किडनैप करके जिहड़ा कि मुलापुर दाखा दे विच इक कोठी दे विच लैंदे। इन्हां इह शख्स जिहड़े देख सकदे हो अज जिहड़े सिर झुका के खड़े ने, इन्हां वल्लों इह जिहड़ी शर्मनाक हरकत नूं अंजाम दित्ता गया। हुण ACB साहब जिहड़े अंदर बैंस साहब बैठे ने उन्हां तों गलबात करदे आ ते कि जानदे आ कि इन्हां आरोपियां दी की मंशा दे नाल इन्हां ने इस गैंग रेप नूं अंजाम दित्ता। कल रात जिहड़ा कि मुलापुर दे विच इक गैंग रेप दी घटना नूं अंजाम दित्ता गया वी कर लिता गया। एक ਜਿਸ ਦੇ ਵਿੱਚ ਲੋਕਾਂ ਦੇ ਹੱਥਾਂ 'ਤੇ ਮਹਿੰਦੀ ਲਾਉਣ ਦਾ ਕੰਮ ਕਰਦੀ ਹੈ। ਉਹਨੂੰ ਕੱਲ੍ਹ ਉਹਦੇ ਇੱਕ ਫੋਨ ਆ ਫਰੈਂਡ ਦੀ ਕਾਲ ਆਈ ਕਿ ਉਹਦੀ ਕਜ਼ਨ ਦੀ ਮੈਰਿਜ ਹੈ। ਉਹ ਲੜਕੀ ਆਪਣੇ ਪ੍ਰੋਫੈਸ਼ਨ ਦੇ ਮੁਤਾਬਕ ਮਹਿੰਦੀ ਲਾਉਣ ਵਾਸਤੇ ਆਈ, ਉਹਦਾ ਹਸਬੈਂਡ ਉਹਨੂੰ MBD ਮਾਲ ਕੋਲ ਡਰੋਪ ਕਰ ਗਿਆ। ਉੱਥੇ ਦੋ ਲੜਕੇ ਉਹਨੂੰ ਇੱਕ ਬਲੈਕ ਕਲਰ ਦੀ ਕਾਰ ਦੇ ਵਿੱਚ ਲੈ ਕੇ ਆ ਗਏ ਵੀ ਅਸੀਂ ਮਹਿੰਦੀ, ਸਾਡੇ ਘਰ ਫੰਕਸ਼ਨ ਹੈ, ਮੇਰੀ ਕਜ਼ਨ ਦੀ ਮੈਰਿਜ ਹੈ, ਉੱਥੇ ਮਹਿੰਦੀ ਲਾਉਣੀ ਹੈ। ਜਦੋਂ ਇਹ ਲੜਕੀ ਨੂੰ ਮਡਿਆਣੀ ਇੱਕ ਪਿੰਡ ਆ ਸਾਡੇ ਮੁੱਲਾਪੁਰ ਦਾਖਾ ਪੁਲਿਸ ਸਟੇਸ਼ਨ ਦੇ ਵਿੱਚ, ਉੱਥੇ ਇੱਕ ਕੋਠੀ 'ਚ ਲਿਆਏ। ਜਦੋਂ ਉੱਥੇ ਕੋਠੀ 'ਚ ਪਹੁੰਚੇ ਤਾਂ ਉੱਥੇ 3 ਲੜਕੇ ਹੋਰ ਸੀ। ਫਿਰ ਇਹ ਲੜਕੀ ਨੇ ਸ਼ੋਰ ਵੀ ਪਾਇਆ ਵੀ ਇਸ ਘਰ ਦੇ ਵਿੱਚ ਕੋਈ ਵਿਆਹ ਦੀ ਰਸਮ ਨਹੀਂ ਚੱਲ ਰਹੀ, ਨਾ ਹੀ ਕੋਈ ਮਹਿੰਦੀ ਦਾ ਇੱਥੇ ਕਰ ਕੋਈ ਪ੍ਰੋਗਰਾਮ ਹੈ। ਅਤੇ ਉਹ ਫਿਰ ਉਹਨਾਂ ਨੇ ਉਹਨਾਂ ਫੋਰਸੀਬਲੀ ਪੰਜਾਂ ਨੇ ਉਹਨਾਂ ਨਾਲ ਗੈਂਗ ਰੇਪ ਕਮਿਟ ਕੀਤਾ। ਗੱਲ ਕਰੀ ਕਿਸ ਤਰ੍ਹਾਂ, ਮਤਲਬ ਕਿ ਇਹਨਾਂ ਦੇ ਜਿਹੜਾ ਕਿ ਗੈਂਗ ਰੇਪ ਦੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਅਤੇ ਜਦੋਂ ਕਿੱਦਾਂ ਲੜਕੀ ਸੰਪਰਕ 'ਚ ਆਈ ਉਸ ਤੋਂ ਬਾਅਦ? ਦੇਖੋ, ਲੜਕੀ ਦਾ ਵਰਸ਼ਨ ਇਹ ਹੈ ਵੀ ਇਹਨਾਂ ਅਕਿਊਜ਼ ਦੇ ਵਿੱਚੋਂ ਇੱਕ ਅਕਿਊਜ਼ ਉਹਦਾ ਪਹਿਲਾਂ ਫੋਨ ਫਰੈਂਡ ਸੀ, ਉਹਨੂੰ ਜਾਣਦੀ ਸੀ, ਉਹਨਾਂ ਨਾਲ ਉਹਦੀ ਅਕਸਰ ਟੈਲੀਫੋਨ 'ਤੇ ਗੱਲ ਹੁੰਦੀ ਸੀ। ਉਸ ਲੜਕੇ ਨੇ ਇਸ ਲੜਕੀ ਨੂੰ ਕਿਹਾ ਕਿ ਮੇਰੀ ਕਜ਼ਨ ਦੀ ਮੈਰਿਜ ਹੈ, ਵੀ ਮੇਰੀ ਕਜ਼ਨ ਦੀ ਮੈਰਿਜ ਦੇ ਵਿੱਚ ਮਹਿੰਦੀ ਲਾਉਣਾ ਹੈ। ਉਹ ਨੋਨ ਹੋਣ ਕਰਕੇ ਫਿਰ ਉਹ ਆ ਗਈ। ਫਿਰ ਜਿਹੜੇ ਲੜਕੇ ਲੈਣ ਆਏ ਸੀ ਉਹਨਾਂ ਨਾਲ ਉਸ ਲੜਕੇ ਨੇ ਗੱਲ ਕਰਾਈ ਕਿ ਮੇਰੇ ਕਜ਼ਨ ਨੇ, ਮੈਂ ਘਰ ਮੈਰਿਜ 'ਚ ਬਿਜ਼ੀ ਹਾਂ, ਤੂੰ ਇਹਨਾਂ ਨਾਲ ਬੈਠ ਕੇ ਘਰ 'ਚ ਆ ਗਿਆ। ਉਹ ਇਸ ਵਿਸ਼ਵਾਸ 'ਚ ਉੱਥੇ ਆ ਗਏ। ਕਿੰਨੇ ਆਰੋਪੀ ਕਿੰਨੇ ਸੀਗੇ ਅਤੇ ਹੁਣ ਕਿੰਨੇ ਆਰੋਪੀ ਫੜੇ ਜਾ? ਟੋਟਲ 5 ਅਕਿਊਜ਼ ਨੇ ਇਸ ਮੁਕਦਮੇ 'ਚ, ਜਿਹਦਾ ਮੈਂ ਪ੍ਰੈਸ ਨੋਟ ਤੁਹਾਨੂੰ ਪੰਜਾਂ ਦਾ ਨਾਮ ਵੀ ਦਿੱਤਾ। ਉਹਨਾਂ 'ਚੋਂ 4 ਅਕਿਊਜ਼ ਅਸੀਂ ਗ੍ਰਿਫਤਾਰ ਕਰ ਲਏ, ਅਤੇ ਜਿਹੜੀ ਕਾਰ ਇਹਨਾਂ ਨੇ ਕ੍ਰਾਈਮ ਦੇ ਵਿੱਚ ਯੂਜ਼ ਕੀਤੀ ਸੀ, ਜਿਸ ਕਾਰ 'ਚ ਇਸ ਲੜਕੀ ਨੂੰ ਲੈ ਕੇ ਆਏ ਸੀ ਅਤੇ ਡਰੋਪ ਕਰਕੇ ਗਏ ਸੀ, ਉਹ ਕਾਰ ਅਸੀਂ ਰਿਕਵਰ ਕਰ ਲਈ। ਅਗਰ ਗੱਲ ਕਰੀਏ ਸਰ ਇਸ ਤਰ੍ਹਾਂ ਦੇ ਅੰਜਾਮ ਜਿਹੜੇ ਰੇਪ ਕੇਸ ਨੂੰ ਅੰਜਾਮ ਦਿੱਤੇ ਜਾ ਰਹੇ ਨੇ, ਅਤੇ ਕਿਤੇ ਨਾ ਕਿਤੇ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ, ਅਤੇ ਜਿਹੜੀ ਕਿ ਹੁਣ ਨਾਕੇ ਵੀ ਲੱਗੇ ਹੁੰਦੇ ਨੇ, ਕਿਸ ਤਰ੍ਹਾਂ ਉਹਨੂੰ ਅੰਜਾਮ ਜਿਹੜਾ ਦਿੱਤਾ ਗਿਆ ਅਤੇ ਪੁਲਿਸ ਦੇ ਉੱਤੇ ਕਈ ਤਰ੍ਹਾਂ ਸਵਾਲ ਵੀ ਖੜੇ ਕਰਦੇ? ਦੇਖੋ, ਪੁਲਿਸ 'ਤੇ ਇਸ ਗੱਲ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਪੁਲਿਸ ਵੱਲੋਂ ਤਾਂ ਪ੍ਰੋਮਟ ਐਕਸ਼ਨ ਕਰਕੇ ਵਿਦਨ 2 ਆਵਰਸ ਅਸੀਂ ਕੇਸ ਨੂੰ ਸੋਲਵ ਵੀ ਕਰ ਲਿਆ, ਅਤੇ ਅਸੀਂ ਲੜਕੀ ਦੇ ਜਿਹੜੇ ਪ੍ਰੋਸੀਕਿਊਟਰਸ ਦੇ ਜਿਹੜੇ ਜਿਨ੍ਹਾਂ ਨੇ ਕ੍ਰਾਈਮ ਕਮਿਟ ਕੀਤਾ ਉਹਨਾਂ ਨੂੰ ਅਰੈਸਟ ਵੀ ਕਰ ਲਿਆ। ਰਹੀ ਗੱਲ ਤੁਸੀਂ ਨਾਕਿਆਂ ਦੀ ਗੱਲ ਕਰ ਰਹੇ ਹੋ, ਜਦੋਂ ਤੱਕ ਲੜਕੀ ਆਪਣੀ ਕੋਠੀ ਵਿੱਚ ਮੰਡਿਆਣੀ ਨਹੀਂ ਪਹੁੰਚੀ ਸੀ ਉਦੋਂ ਤੱਕ ਤਾਂ ਫਰੈਂਡਲੀ ਆ ਰਹੀ ਸੀ, ਉਦੋਂ ਤੱਕ ਤਾਂ ਉਹ ਇਸ ਕਰਕੇ ਆ ਰਹੀ ਸੀ, ਉਹਨੂੰ ਇਹ ਸੀ ਵੀ ਉਹ ਮੈਰਿਜ ਫੰਕਸ਼ਨ 'ਤੇ ਜਾ ਰਹੀ ਹੈ, ਇਸ ਕਰਕੇ ਉਸ ਟਾਈਮ ਤਾਂ ਨੇ ਕੋਈ ਰਿਐਕਟ ਨਹੀਂ ਸੀ ਕਰਨਾ। ਜਦੋਂ ਉਹਨੇ ਰਿਐਕਟ ਕੀਤਾ, ਜਦੋਂ ਸਾਨੂੰ ਇਨਫੋਰਮ ਕੀਤਾ, ਉਸ ਤੋਂ ਵਿਦਨ ਫਿਊ ਆਵਰਸ ਅਸੀਂ ਕੇਸ ਨੂੰ ਟਰੇਸ ਵੀ ਕਰ ਲਿਆ ਅਤੇ ਅਸੀਂ ਅਕਿਊਜ਼ ਵੀ ਫੜ ਲਏ। ਇਹਨਾਂ ਆਰੋਪੀਆਂ ਦੇ ਕੋਈ ਪਿਛਲਾ ਬੈਕਗ੍ਰਾਊਂਡ ਕਿਸ ਤਰ੍ਹਾਂ ਦਾ ਹੈ, ਕੁਝ ਪਤਾ ਲੱਗਿਆ? ਇਹ ਆਰੋਪੀ ਫੜਿਆ ਨੂੰ ਅਜੇ ਕੁਛ ਹੀ ਸਮਾਂ ਹੋਇਆ, ਅਜੇ ਥੋੜ੍ਹਾ ਚਿਰ ਪਹਿਲਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਦੀ ਬੈਕਗ੍ਰਾਊਂਡ, ਇਹਨਾਂ ਦੀ ਹਿਸਟਰੀ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਰਾਜ ਜਿਹੜਾ ਕਿ ਮੁੱਲਾਪੁਰ ਦਾਖਾ ਦੇ ਵਿੱਚ ਜਿਹੜਾ ਕਿ ਇੱਕ ਕੱਲ੍ਹ ਗੈਂਗ ਰੇਪ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਘਟਨਾ ਦੇ ਵਿੱਚ ਜਿਹੜੀ ਕਾਰ ਵਰਤੀ ਗਈ ਸੀ ਤੁਸੀਂ ਦੇਖ ਸਕਦੇ ਹੋ ਕਾਲੇ ਰੰਗ ਦੀ ਆਲਟੋ ਕਾਰ ਹੈ ਜਿਹੜੀ ਕਿ ਪੁਲਿਸ ਨੇ ਇਹ ਵੀ ਰਿਕਵਰ ਕਰ ਲਈ ਹੈ, ਨਾਲ 4 ਦੋਸ਼ੀਆਂ ਨੂੰ ਵੀ ਜਿਹੜਾ ਹੈਗਾ ਉਹ ਇੱਥੇ ਇਸ ਸਮੇਂ ਫੜ ਲਿਆ ਗਿਆ। ਅਤੇ ਤੁਸਾਨੂੰ ਦੱਸ ਦਈਏ ਕਿ ਇਹਦੇ ਵਿੱਚੋਂ ਹਜੇ 5ਵਾਂ ਆਰੋਪੀ ਜਿਹੜਾ ਹੈਗਾ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈਗਾ, ਅਤੇ ਇਹ ਜਿਹੜੀ ਕਾਰ ਸੀਗੀ ਇਹੀ ਕਾਰ ਦੇ ਵਿੱਚ ਜਿਹੜਾ ਲੜਕੀ ਨੂੰ ਲਿਆਇਆ ਜਾਂਦਾ ਹੈ, ਅਤੇ ਨਾਲ ਹੀ ਮੰਡਿਆਣੀ ਦੇ ਵਿੱਚ ਜਾ ਕੇ ਇੱਕ ਕੋਠੀ ਦੇ ਵਿੱਚ ਜਾ ਕੇ ਜਿਹੜਾ ਕਿ ਉਹਦੇ ਨਾਲ ਗੈਂਗ ਰੇਪ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਅਤੇ ਇਸ ਗੈਂਗ ਰੇਪ ਦੀ ਘਟਨਾ ਨੂੰ ਅੰਜਾਮ ਦੇਣ ਲਈ ਕਦੇ ਨਾ ਕਿਤੇ ਉਹਨਾਂ ਵੱਲੋਂ ਇੱਕ ਵਿਆਹ ਦਾ ਇੱਕ ਬਹਾਨਾ ਲਗਾ ਕੇ ਜਿਹੜਾ ਕਿ ਉਹਨੂੰ ਕੁੜੀ ਨੂੰ ਇੱਥੇ ਲੈ ਕੇ ਆਇਆ ਜਾਂਦਾ ਮੰਡਿਆਂਡੀ ਪਿੰਡ ਦੇ ਵਿੱਚ, ਅਤੇ ਇਸ ਕਾਰ ਦੇ ਵਿੱਚ ਜਿਹੜਾ ਕਿ ਉਹ ਗੈਂਗ ਰੇਪ ਜਿਹੜੀ ਲੜਕੀ ਸੀਗੀ ਉਸ ਨੂੰ ਲਿਆ ਜਾਂਦਾ ਅਤੇ ਉਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ। ਲੁਧਿਆਣਾ ਤੋਂ ਅਭਿਸ਼ੇਕ ਬੈਲ ਦੇ ਨਾਲ ਸਿਟੀ ਚੌਹਾਨ ਦੈਨਿਕ ਸਵੇਰਾ TV। ਆਲ ਵਰਲਡ ਓਪਨ ਚੈਲੰਜ 17-time ਗੋਲਡ ਮੈਡਲਿਸਟ ਮੀਆਂ ਰਫੀਕ ਮੁਹੰਮਦ, ਪੰਡਿਤ ਮੌਲਵੀ ਬੇਗਮ ਤਾਂਤਰਿਕ, ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਨਬਨ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। ਫ੍ਰੀ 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 ਮੀਆਂ ਰਫੀਕ ਮੁਹੰਮਦ, ਮੋਬਾਈਲ 84374 94 6 44 84374 94 6 48।